वाहे गुरु जी वाहे गुरु जी श्री नानक पग पंकज बंदन पग पंकज बंदन सिमरो अंगद दो अमरदास गुर हृदय त्यागो हृदय त्यागो श्री गुरु रामदास गुण गावो श्री अर्जन के नाशक विघ्न के नाशक श्री हर गोविंद शोभ सुमत प्रकाशक श्री हर राय नमो ज्ञान है माणक भगत बैराग श्री गुरु ग्रंथ साहिब उदद बंदो करे अनुराग सतगुर मम बेरी कटहो निज बेरी पर चार एह बेरी होए पाव सफल बिन बेरी कर पार एकंकारा सतगुरु तेह प्रसाद सच होए वाहे गुरु जी की फतेह विघ्न विनाशन सोए सतनाम श्री वाहे गुरु साहिब जी राज तानी तेह नृपत की नर गण सवधाना पिख सुंदरता अदक ही पुन निकट पयाना राजधानी तेह नृपत की सच्चे पातशाह गरीब नवाज दीन दुनिया दे मालक चवर शतर तख्त दे मालक समरथ गुरु प्रतख गुरु दीन दयाल कृपाल अंतरजामी पूरन पार ब्रह्म परमेश्वर वाहेगुरु अकाल पुरख स्वरूप सच्चे पातशाह दासां गरीबां सिखां सेवकां सबना दा भला करन वाले हजूर गरीब नवाज सच्चे पातशाह मेहरबान साहिब मेरा मेहरबान जी सगल को दे दान ऐसी महान समरथा दे मालक धन धन सतगुरु गरीब नवाज धन धन श्री गुरु ग्रंथ साहिब जी महाराज धन धन श्री गुरु ग्रंथ साहिब जी महाराज बड़े ही प्यार दे नाल सारियां सिख संगतां जोड़ो दोवें हथ
प्रेम सत्कार दे नाल गज के कहो जी धन धन श्री गुरु ग्रंथ साहिब जी महाराज। धन धन श्री गुरु ग्रंथ साहिब जी महाराज। फिर कहो जी धन धन श्री गुरु ग्रंथ साहिब जी महाराज। धन धन श्री गुरु ग्रंथ साहिब जी महाराज। सच्चे पातशाह गरीब नवाज जी दी महान पवित्र पावन हाजरी विखे सुभाए मान सतगुरु जी दी प्यारी साजी नवाजी संगत जी, गुरु साहब जी ने अपने ते कृपा कीती है अपनी याद दे विच अपनी हजूरी विच बैठण दा गरीब नवाज जी ने मौका बख्शिश कीता है। बड़े ही प्यार दे नाल सारियां सिख संगतां दोवें हाथ जोड़ के फतेह बुलाओ जी। वाहिगुरु जी का खालसा वाहिगुरु जी की फतेह। सच्चे पातशाह गुरु तीसरे पातशाह धन धन श्री गुरु अमरदास साहब जी महाराज, सतगुरु जी की महान पवित्र कथा आप जी सिख संगत बड़े ही प्यार नाल सरवण कर रहे हो। महाराज जी का जस जेड़ा है गुरु जी की वडियाई बहुत दूर दूर तक फैली जी। देशां विदेशां विचों महाराज जी के दर्शनों वास्ते सिख संगतां गोइंदवाल साहब जी की धरती ते पहुँचियां जी। बहुत सारिया संगतां दा मन होया कि असीं गोइंदवाल साहब विच पक्के ही रह पीए जी। पक्के रहण दा उन्होंने फुरना बना लिया ते बहुत सारिया संगतां जदों इस गल ते एकत्र हो गई ते साध संगत जी मकाना दी छत पाउण वास्ते जिहड़े बाले चाहीदे सी ना जी वह बाले नहीं सी कितों मिल रहे। भाई बल्लू जी ने सच्चे पातशाह जी नूं बेनती कीती महाराज आप जी दी शरण विच आए ने सारे ते महाराज बाले नहीं हैगे। गुरु साहब महाराज अंतरजामी कहन लगे बालियां दा प्रबंध हो जाएगा। महाराज जी दा भतीजा है जिहदा नाम है भाई सावण मल। सावण मल नूं सच्चे पातशाह महाराज जी ने यह जिम्मेवारी बख्शी। महाराज कहन लगे भाई तुसी जाना है हरिपुर देश है उस देश विच जा के उत्थों लकड़ां लै के आउणियां ने। भाई सावण मल जी कहन लगे महाराज जे कोई मेरे कोई शक्ति ताकत समर्था होवे फिर ही मैं जावांगा। महाराज कहन लगे हो जासी जो तू कहा तेरे को शक्तियां आ जाणगियां। भाई सावण मल दी माता महाराज जी दे कोल आई उन्हें आके बड़ी दुहाई पाई महाराज दूर मेरे बच्चे नूं कल्ले भेजण लगे हो रस्ते बड़े खतरनाक ने बगाने लोग होणगे पता नहीं मेरे पुत्र नालों की करना। महाराज जिन्ना भयानक सफर है एहो ही नहीं पता इन्नी दूर पहुँचया भी जाएगा कि नहीं पहुँचया जाएगा। तो जे मन लो पहुँचया भी गया तो महाराज पता नहीं वापस आया जाना कि नहीं आया जाना। ना महाराज मेरे पुत्र कोई पैसा धेला ना कोई होर गल ਇਹ ਇੰਨੀ ਦੂਰ ਕਿਵੇਂ ਜਾਏਗਾ। ਮਾਵਾਂ ਦਾ ਮੋਹ ਹੁੰਦਾ ਹੈ ਜੀ ਬੜਾ ਵੱਡਾ। ਉਹਦੀ ਮਾਤਾ ਨੇ ਇਹ ਸਵਾਲ ਮਹਾਰਾਜ ਜੀ ਨੂੰ ਕੀਤਾ ਅਤੇ ਗੁਰੂ ਸਾਹਿਬ 'ਤੇ ਬਖਸ਼ਿਸ਼ਾਂ ਦੇ ਭੰਡਾਰੇ ਨੇ। ਮਹਾਰਾਜ ਭਾਈ ਸਾਵਣ ਮਲ ਦੀ ਮਾਤਾ ਨੂੰ ਕਹਿਣ ਲੱਗੇ ਚਿੰਤਾ ਨਾ ਕਰ ਰਿਧੀਆਂ ਸਿੱਧੀਆਂ ਸ਼ਕਤੀਆਂ ਤਾਕਤਾਂ 52 ਵੀਰ ਜੋਗਣੀਆਂ 9 ਨਾਥ ਸਾਰੇ ਤੇਰੇ ਪੁੱਤਰ ਦੇ ਅਧੀਨ ਕੀਤੇ। ਮਹਾਰਾਜ ਕਹਿਣ ਲੱਗੇ ਸਾਰੇ ਤੇਰੇ ਪੁੱਤਰ ਦੇ ਅਧੀਨ ਹੋਣਗੇ ਇਹ ਜਾਏਗਾ ਗੁਰੂ ਨਾਨਕ ਸਾਹਿਬ ਜੀ ਦੀ ਕਿਰਪਾ ਨਾਲ ਕੰਮ ਹੋ ਜਾਣਾ ਜੀ। ਸੰਗਤ ਜੀ ਇੱਕ ਗੱਲ ਚੇਤਾ ਰੱਖਿਓ ਤੁਸੀਂ ਮਹਾਰਾਜ ਜੀ ਦੀ ਕਥਾ ਸੁਣਨ ਲੱਗੇ ਹੋ ਇਹ ਗੱਲ ਪੱਕੀ ਆਪਣੇ ਹਿਰਦੇ 'ਚ ਰੱਖੋ ਗੁਰੂ ਨਾਨਕ ਸਾਹਿਬ ਜੀ ਦੇ ਘਰ ਦੇ ਕੰਮ ਪਹਿਲਾਂ ਹੀ ਹੋਏ ਹੁੰਦੇ ਹੈ। ਬੰਦੇ ਨੇ ਤਾਂ ਕੇਵਲ ਉੱਦਮ ਕਰਨਾ ਹੈ ਅਤੇ ਮਾਫ਼ ਕਰਿਓ ਇਹ ਜਿਹੜਾ ਉੱਦਮ ਵੀ ਹੈ ਨਾ ਇਹ ਜਿਹਦੇ 'ਤੇ ਗੁਰੂ ਸਾਹਿਬ ਕਿਰਪਾ ਕਰਦੇ ਉਹ ਹੀ ਕਰਦਾ ਜੀ। ਉੱਦਮ ਕਰੋ ਕਰਾਵੋ ਠਾਕੁਰ ਪੇਖਤ ਸਾਧੂ ਸੰਗ। ਅਸੀਂ ਉੱਦਮ ਕਰਨਾ ਕੰਮ ਹੋਏ ਹੁੰਦੇ ਜੀ। ਹਾਂ ਇਹ ਜ਼ਰੂਰ ਹੈ ਗੁਰੂ ਨਾਨਕ ਸਾਹਿਬ ਕਿਰਪਾ ਕਰਦੇ ਹੈ ਆਪਣੇ ਸਿੱਖਾਂ ਨੂੰ ਕ੍ਰੈਡਿਟ ਜ਼ਰੂਰ ਦੇ ਦਿੰਦੇ ਜੀ ਵੀ ਆਹ ਕੰਮ ਫਲਾਣੇ ਸਿੱਖ ਨੇ ਕੀਤਾ। ਪਰ ਮੈਂ ਸੱਚ ਤੁਹਾਨੂੰ ਬੇਨਤੀ ਕਰਨ ਲੱਗਾ ਬਸ ਕ੍ਰੈਡਿਟ ਹੀ ਮਹਾਰਾਜ ਦਿੰਦੇ ਹੈ ਕਰਦੇ ਸਤਿਗੁਰੂ ਸਭ ਕੁਝ ਆਪ ਹੀ ਹੈ ਜੀ। ਤੁਸੀਂ ਬਾਣੀ ਪੜ੍ਹ ਕੇ ਵੇਖ ਲਓ
ਕਰਨ ਕਰਾਵਣ ਕਰਨੈ ਹਾਰ ਮਾਨੁਕ ਕਹਿ ਕਿਛ ਨਾਹੀ ਹਾਥ। ਹੋਰ ਬੇਅੰਤ ਥਾਵਾਂ ਤੇ ਮਹਾਰਾਜ ਨੇ ਕਿਹਾ ਕਰਨ ਕਰਾਵਣ ਕਰਨੈ ਹਾਰ। ਮਾਨਸ ਕਿਹਾ ਵਿਚਾਰਾ ਤੇ ਹੋ ਲੋਕ ਸੁਣਾਏ ਸੀ। ਸੋ ਮਹਾਰਾਜ ਸੱਚੇ ਪਾਤਸ਼ਾਹ ਗਰੀਬ ਨਿਵਾਜ ਜੀ ਨੇ ਤੇ ਮਾਣ ਹੀ ਦੇਣਾ ਸਾਵਣ ਮੱਲ ਨੂੰ, ਕਰਨ ਕਰਾਉਣ ਵਾਲੇ ਤੇ ਆਪ ਹੈ ਜੀ। ਸਾਵਣ ਮੱਲ ਇਕੱਲਾ ਜਾਂਦਾ ਕਦੀ ਨਹੀਂ ਕੁਝ ਹੋ ਸਕਦਾ ਜੀ, ਨਾਲ ਗੁਰੂ ਜੀ ਦੀਆਂ ਬਖਸ਼ਿਸ਼ਾਂ ਗਈਆਂ। ਇਹ ਵੀ ਇੱਥੇ ਇੱਕ ਗੱਲ ਧਿਆਨ ਨਾਲ ਸੁਣਿਓ, ਜਿਸ ਨੂੰ ਗੁਰੂ ਸਾਹਿਬ ਆਪ ਥਾਪ ਕੇ ਤੋਰਦੇ ਹੈ ਨਾ ਮਹਾਰਾਜ, ਉਹਨੂੰ ਇਕੱਲਿਆਂ ਨਹੀਂ ਤੋਰਦੇ, ਬੜੀਆਂ ਬਖਸ਼ਿਸ਼ਾਂ ਦੇ ਦਿੰਦੇ ਆ ਜੀ। ਤੁਸੀਂ ਵੇਖਿਓ ਕਈ ਵਾਰੀ ਬਾਣੀ ਪੜ੍ਹ ਕੇ ਅਰਦਾਸ ਕਰਕੇ ਸਤਿਗੁਰੂ ਜੀ ਦੇ ਚਰਨਾਂ ਦਾ ਓਲਟ ਆਸਰਾ ਲੈ ਕੇ ਕਿਸੇ ਕੰਮ 'ਤੇ ਜਾਓ ਅਤੇ ਕੰਮ ਜਾਂਦਿਆਂ ਨੂੰ ਅੱਗੇ ਪਹਿਲਾਂ ਹੀ ਬਣਿਆ ਹੁੰਦਾ ਜੀ, ਕਿਉਂ ਨਾਲ ਬਖਸ਼ਿਸ਼ਾਂ ਗਈਆਂ ਮਹਾਰਾਜ ਦੀਆਂ। ਸੋ ਸਾਵਣ ਮੱਲ ਜੀ ਆਪਣੀ ਮਾਤਾ ਨੂੰ ਮਿਲ ਕੇ ਤੁਰ ਪਏ। ਸਤਿਗੁਰਾਂ ਨੇ ਇੱਕ ਆਪਣਾ ਰੁਮਾਲ ਸਾਹਿਬ ਦਿੱਤਾ ਧੰਨ ਗੁਰੂ ਅਮਰਦਾਸ ਜੀ ਨੇ। ਮਹਾਰਾਜ ਕਹਿੰਦੇ ਸਾਵਣ ਮੱਲ ਇਹ ਨਾਲ ਲੈ ਜਾ। ਇਸ ਇਕੱਲੇ ਰੁਮਾਲ ਵਿੱਚ ਇੰਨੀ ਸ਼ਕਤੀ ਹੈਗੀ ਹੈ, ਜਿਹਨੂੰ ਚਾਹਵੇਂ ਜ਼ਿੰਦਾ ਕਰ ਲਏ ਅਤੇ ਜਿਹਨੂੰ ਚਾਹੇ ਮਾਰ ਦੇ, ਮਹਾਰਾਜ ਕਹਿਣ ਲੱਗੇ। ਉਹ ਰੁਮਾਲ ਸਿਰ 'ਤੇ ਰੱਖਿਆ ਜੀ, ਲੈ ਕੇ ਬਖਸ਼ਿਸ਼ ਹੋਈ, ਫਿਰ ਰੁਮਾਲ ਸਾਂਭ ਕੇ ਤੁਰ ਪਏ। ਹੁਣ ਜਦੋਂ ਉਸ ਦੇਸ਼ ਵਿੱਚ ਪਹੁੰਚੇ, ਕਈ ਦਿਨ ਲੱਗੇ ਜੀ ਉੱਥੋਂ ਤੱਕ ਜਾਣ ਵਾਸਤੇ, ਉਹ ਕਿਹੜਾ ਸੀ ਵੀ ਫਟਾਫਟ ਤੁਰੇ ਅਤੇ ਪਹੁੰਚ ਗਏ। ਕਈ ਦਿਨ ਲੱਗੇ, ਕਈ ਦਿਨਾਂ ਬਾਅਦ ਸਾਵਣ ਮੱਲ ਜੀ ਉੱਥੇ ਪਹੁੰਚੇ ਜੀ, ਕਈ ਦਿਨਾਂ ਬਾਅਦ। ਅਤੇ ਹੁਣ ਇਹਦੇ ਤੋਂ ਅੱਗੇ ਕਥਾ ਪ੍ਰਸੰਗ ਸੁਣੋ। ਜਦੋਂ ਸਾਵਣ ਮੱਲ ਜੀ ਸਤਿਗੁਰੂ ਜੀ ਦਾ ਹੁਕਮ ਲੈ ਕੇ ਤੁਰੇ, ਕੀ ਬਣਿਆ ਉਹ ਹੁਣ ਪ੍ਰੇਮ ਨਾਲ ਸਰਵਣ ਕਰੋ। ਆਖੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਹਾਂਜੀ, ਸ੍ਰੀ ਵਾਹਿਗੁਰੂ ਸਾਹਿਬ ਜੀ। ਰਾਜਧਾਨੀ ਤਿਹ ਨ੍ਰਿਪਤ ਕੀ ਨਰ ਗਨ ਧੰਨਵਾਨਾ। ਜਦੋਂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪ੍ਰੇਰੇ ਹੋਏ ਸਾਵਣ ਮੱਲ ਜੀ ਗਏ ਹੈ ਅਤੇ ਸਾਧ ਸੰਗਤ ਜੀ ਉੱਥੇ ਰਾਜੇ ਦੀ ਰਾਜਧਾਨੀ 'ਚ ਪਹੁੰਚੇ ਜੀ, ਜਿੱਥੇ ਰਾਜੇ ਦਾ ਘਰ ਸੀਗਾ ਜੀ। ਅਤੇ ਰਾਜਧਾਨੀ ਵਿੱਚ ਰਾਜੇ ਦੀ ਬੜੇ ਬੜੇ ਅਮੀਰ ਲੋਕ ਰਹਿ ਰਹੇ ਸਨ ਜੀ। ਹਾਂਜੀ, ਵੇਖ ਸੁੰਦਰਤਾ ਅਧਿਕ ਹੀ ਪੁੰਨ ਨਿਕਟ ਪਿਆ ਨਾ। ਸਾਵਣ ਮੱਲ ਜੀ ਹੌਲੀ ਹੌਲੀ ਉਹ ਇਲਾਕੇ ਦੀ ਸੁੰਦਰਤਾ ਵੇਖਣ ਦੇ ਹੈ। ਰਾਜਾ ਬੜਾ ਅਮੀਰ ਸੀਗਾ, ਦੇਸ਼ ਬੜਾ ਅਮੀਰ ਸੀਗਾ, ਅਤੇ ਤੁਹਾਨੂੰ ਪਤਾ ਫਿਰ ਕੈਨੇਡਾ ਵਰਗੇ ਦੇਸ਼ ਬੰਦਾ ਵੈਸੇ ਘੁੰਮਦਾ ਜੀ। ਪਹਿਲਾਂ ਉਹ ਸਾਰਾ ਦੇਸ਼ ਵੇਖਿਆ ਜੀ, ਨਗਰ ਘੁੰਮ ਕੇ ਵੇਖਿਆ ਜੀ। ਫਿਰ ਜਿੱਧਰ ਰਾਜਾ ਰਹਿੰਦਾ ਜੀ, ਸਾਵਣ ਮੱਲ ਜੀ ਉਸ ਪਾਸੇ ਨੂੰ ਗਏ ਜੀ। ਹਾਂਜੀ, ਰੋਦਨ ਕੋ ਬੜ ਸ਼ਬਦ ਹੋਵੇ ਸੁਨ ਸਰੋ ਨਮਝਾਰਾ। ਰੱਜ ਕੇ ਆਖੋ ਵਾਹਿਗੁਰੂ ਵਾਹਿਗੁਰੂ। ਜਾਂਦਿਆਂ ਨੂੰ ਕੀ ਬਣਿਆ ਜੀ, ਜਦੋਂ ਸਾਵਣ ਮੱਲ ਜੀ ਪਹੁੰਚੇ ਨਾ ਜੀ, ਤੇ ਉੱਥੇ ਲੋਕ ਰੋ ਰਹੇ ਸਨ ਜੀ। ਉਸ ਦੇਸ਼ ਵਿੱਚ ਬੜਾ ਉੱਚੀ ਉੱਚੀ ਲੋਕ ਰੋ ਰਹੇ ਸਨ। ਹਾਂਜੀ, ਲੋਕ ਸੈਂਕਰੇ ਮਿਲ ਰਹੇ ਕਰ ਹਾਹਾਕਾਰਾ। ਸਾਵਣ ਮੱਲ ਜੀ ਕੀ ਵੇਖਦੇ ਵੀ ਦੇਸ਼ ਤੇ ਬੜਾ ਵਧੀਆ, ਇਲਾਕਾ ਤੇ ਬੜਾ ਵਧੀਆ, ਪਰ ਲੋਕ ਬੜੇ ਦੁਖੀ ਤੇ ਰੋਣ ਦਏ ਜੀ। ਇੱਕ ਬੰਦਾ ਰੋ ਰਿਹਾ, ਦੋ ਬੰਦੇ ਰੋ ਰਹੇ, ਕੋਈ ਨਿੱਜੀ ਕਾਰਨ ਹੋਏਗਾ, ਪਰ ਸਾਵਣ ਮੱਲ ਜੀ ਨੇ ਵੇਖਿਆ ਸੈਂਕੜੇ ਹੀ ਰੋਣ ਦਏ ਸੀਗੇ ਜੀ। ਹਾਂਜੀ, ਬੂਝਿਓ ਇੱਕ ਨਰ ਕਿਆ ਭਇਓ ਕਿਉਂ ਰੋਦਨ ਠਾਨਾ। ਫਿਰ ਸਾਵਣ ਮੱਲ ਜੀ ਨੇ ਪੁੱਛ ਹੀ ਲਿਆ ਜੀ ਉਹਨਾਂ ਲੋਕਾਂ 'ਚੋਂ ਇੱਕ ਬੰਦੇ ਨੂੰ, ਕਹਿੰਦੇ ਵੀ ਤੁਸੀਂ ਰੋ ਕਿਉਂ ਰਹੇ ਜੇ, ਤੁਹਾਡੇ ਰੋਣ ਦਾ ਕੀ ਕਾਰਨ ਹੈ। ਹਾਂਜੀ, ਨਗਰ ਦੁਖੀ ਸਗਰੋ ਅਹੈ ਉਰ ਸੋਕ ਮਹਾਨਾ। ਨਗਰ ਬੜਾ ਸਾਰਾ ਦੁਖੀ ਪਿਆ, ਬੜੇ ਸਾਰੇ ਉਦਾਸ ਨੇ, ਕੀ ਗੱਲ ਹੋ ਗਈ ਇੱਥੇ। ਹਾਂਜੀ, ਕੋ ਐਸੋ ਬੜ ਬਿਘਨ ਪਾ ਬਿਆਕੁਲ ਨਰ ਨਾਰੀ। ਕੀ ਇਹੋ ਜਿਹਾ ਬਿਘਨ ਪੈ ਗਿਆ, ਸਾਰੇ ਰੋਂਦੇ ਇੱਥੇ। ਹਾਂਜੀ, ਦੇਖੀਅਤ ਹਰਖਤ ਕੋ ਨਹੀਂ ਸਭ ਹੈ ਇੱਕ ਸਾਰੀ। ਕੋਈ ਖੁਸ਼ ਨਹੀਂ ਨਜ਼ਰ ਆ ਰਿਹਾ, ਕੋਈ ਖੁਸ਼ ਨਹੀਂ ਨਜ਼ਰ ਆ ਰਿਹਾ, ਅਤੇ ਕੀ ਗੱਲ ਹੈ ਸਾਰੇ ਦੁਖੀ ਕਿਉਂ ਨੇ।
ਨਰਨੈ ਭਨਿਓ ਬਿਰਤਾਂਤ ਤਬ ਜੋ ਨਗਰ ਨਰੇਸ਼ਾ ਗੱਜ ਕੇ ਆਖੋ ਵਾਹਿਗੁਰੂ ਵਾਹਿਗੁਰੂ ਸਾਵਣ ਮੱਲ ਜੀ ਨੂੰ ਫਿਰ ਉਸ ਬੰਦੇ ਨੇ ਅੱਗੋਂ ਉੱਤਰ ਦਿੱਤਾ ਜੀ ਕਹਿਣ ਲੱਗੇ ਜਿਹੜਾ ਸਾਡੇ ਦੇਸ਼ ਦਾ ਰਾਜਾ ਹੈ ਨਾ ਇੱਕ ਪੁੱਤਰ ਤਿਸ ਕੋਹੁ ਤੋ ਤਨ ਚਾਰ ਵਿਸ਼ੇਸ਼ਾ ਉਹਦਾ ਇੱਕ ਪੁੱਤਰ ਹੈ ਬੜਾ ਸੋਹਣਾ ਉਹਦਾ ਸਰੀਰ ਹੈ ਬੜਾ ਉੱਚਾ ਲੰਮਾ ਪੁੱਤਰ ਹੈ ਤਰਨ ਹੋਣ ਲਾਗਿਓ ਹੋ ਤੋ ਪਿਖ ਜੀਵਤ ਰਾਜਾ ਉਹਦਾ ਪੁੱਤਰ ਜਿਹੜਾ ਹੁਣ ਜਵਾਨ ਹੋਣ ਲੱਗਾ ਸੀਗਾ ਤੇ ਰਾਜਾ ਬੜਾ ਖੁਸ਼ ਸੀਗਾ ਹਾਂਜੀ ਪਟਰਾਣੀ ਕੋ ਪਰਮ ਪ੍ਰਿਯੇ ਮ੍ਰਿਤਿਯੂ ਭਯੋ ਸੁਆਜਾ ਰਾਜੇ ਨੂੰ ਵੀ ਆਪਣਾ ਪੁੱਤ ਬੜਾ ਪਿਆਰਾ ਸੀ ਤੇ ਰਾਣੀ ਨੂੰ ਵੀ ਪੁੱਤ ਬੜਾ ਪਿਆਰਾ ਸੀ ਤੇ ਸਾਨੂੰ ਵੀ ਉਸ ਪੁੱਤ ਤੋਂ ਬੜੀਆਂ ਆਸਾਂ ਸਨ ਪੁੱਤਰ ਉਹਦਾ ਧਰਮੀ ਹੈ ਧਰਮੀ ਸੀ ਨੇਕ ਸੀ ਸਾਨੂੰ ਲੋਕਾਂ ਨੂੰ ਵੀ ਬੜੀਆਂ ਆਸਾਂ ਸਨ ਪਰ ਪਤਾ ਨਹੀਂ ਕੀ ਗੱਲ ਹੋਈ ਅੱਜ ਰਾਜੇ ਦਾ ਪੁੱਤ ਮਰ ਗਿਆ ਕਹਿਣ ਲੱਗੇ ਮਰ ਗਿਆ ਉਹਦਾ ਪੁੱਤ ਹਾਂਜੀ ਯਾਂ ਤੇ ਸਭ ਵਿਆਕੁਲ ਭਏ ਨ੍ਰਿਪ ਪਾਗ ਉਤਾਰੀ ਰਾਜੇ ਨੇ ਆਪਣੀ ਪੱਗ ਲਾ ਕੇ ਰੱਖਤੀ ਹੈ ਕਈ ਦੁੱਖ ਦੇ ਸਮੇਂ ਇਸ ਤਰ੍ਹਾਂ ਕਰਦੇ ਹੁੰਦੇ ਜੀ ਸਿੱਖਾਂ ਨੂੰ ਨਹੀਂ ਹੁਕਮ ਇਹ ਕੰਮ ਕਰਨ ਦਾ ਜੀ ਇਹ ਤੇ ਸਤਿਗੁਰਾਂ ਦਾ ਤਾਜ ਹੈ ਰਾਜੇ ਨੇ ਆਪਣੀ ਪੱਗ ਲਾ ਕੇ ਰੱਖਤੀ ਹੈ ਸਾਰਾ ਦੇਸ਼ ਹੀ ਰੋ ਰਿਹਾ ਸਾਰੇ ਦੁਖੀ ਨੇ ਜੀ ਤੁਸੀਂ ਵੇਖੋ ਹਿਸਾਬ ਲਾਓ ਉਹ ਰਾਜਾ ਕਿੰਨਾ ਚੰਗਾ ਹੋਏਗਾ ਜਿਹਦੇ ਦੁਖੀ ਹੋਣ ਨਾ ਸਾਰਾ ਦੇਸ਼ ਹੀ ਦੁਖੀ ਹੋਣ ਦਿਆ ਜੀ ਹਾਂਜੀ ਪੀਟਤ ਸਿਰ ਸੁਧ ਨਹਿ ਰਹੀ ਮੂਰਛਨਾ ਤਾਰੀ ਰਾਣੀ ਜਿਹੜੀ ਹੈ ਉਹ ਵੀ ਬੜੀ ਦੁਖੀ ਹੈ ਰਾਜੇ ਨੂੰ ਇੰਨਾ ਦੁੱਖ ਹੋਇਆ ਰਾਜਾ ਤੇ ਬੇਹੋਸ਼ ਹੀ ਹੋ ਗਿਆ ਕਹਿਣ ਲੱਗੇ ਹਾਂਜੀ ਤਿਮ ਰਾਣੀ ਆ ਤੁਰ ਬੜੀ ਪਾਰ ਦੇ ਕਲੇਸ਼ੂ ਉਧਰ ਰਾਣੀ ਬੜੀ ਦੁਖੀ ਹੈ ਰੋ ਰਹੀ ਹੈ ਕੰਧਾਂ ਨਾਲ ਸਿਰ ਮਾਰਨ ਦਈ ਹੈ ਰਾਜੇ ਰਾਣੀ ਦਾ ਇਹ ਦੁੱਖ ਜਿਹੜਾ ਸਾਡੇ ਸਾਰੇ ਨਗਰ ਵਾਸਤੇ ਹੀ ਬੜਾ ਮਾੜਾ ਹੈਗਾ ਹਾਂਜੀ ਪ੍ਰਜਾ ਕੁਤੋ ਹਰ ਖਹਿਰ ਦੇ ਦੁੱਖ ਲਹਿਓ ਅਸ਼ੇਸ਼ੂ ਤੇ ਤੁਸੀਂ ਹਿਸਾਬ ਲਾਓ ਵੀ ਦੇਸ਼ ਕਿੰਨਾ ਵਧੀਆ ਹੋਏਗਾ ਉਹ ਬੰਦਾ ਕਹਿਣ ਲੱਗਾ ਕਹਿੰਦਾ ਭਾਈ ਜੀ ਜਿਸ ਦੇਸ਼ ਦਾ ਰਾਜਾ ਬੜਾ ਵਧੀਆ ਹੋਵੇ ਅਤੇ ਅੱਗੋਂ ਉਹਦਾ ਪੁੱਤਰ ਵੀ ਵਧੀਆ ਹੋਵੇ ਪੁੱਤਰ ਮਰ ਜੇ ਅਤੇ ਰਾਜਾ ਦੁਖੀ ਹੋਵੇ ਅਤੇ ਅਸੀਂ ਕਿਵੇਂ ਖੁਸ਼ ਹੋ ਸਕਦੇ ਹਾਂ ਅਤੇ ਮੈਨੂੰ ਮਾਫ਼ ਕਰਿਓ ਜੋ ਇੱਥੋਂ ਦੇ ਲੀਡਰਾਂ ਦਾ ਹਾਲ ਹੈ ਕੋਈ ਚਾਲਾਂ ਮਾਰੇ ਲੋਕ ਖੁਸ਼ੀ ਹੁੰਦੇ ਜੀ ਖੁਸ਼ ਹੁੰਦੇ ਜੀ ਚੰਗਾ ਹੋਇਆ ਗਿਆ ਰਿੜ ਗਿਆ ਪਰ ਉਹ ਸਾਰਾ ਦੇਸ਼ ਹੀ ਦੁਖੀ ਹੋਇਆ ਪਿਆ ਜੀ ਨ੍ਰਿਪ ਸੁਖ ਤੇ ਪਰਜਾ ਦੁੱਖ ਸੁਖੀ ਦੁੱਖ ਤੇ ਦੁੱਖ ਪਾਵੈ ਰਾਜਾ ਸੁਖੀ ਹੋਵੇ ਤੇ ਅਸੀਂ ਸੁਖੀ ਹਾਂ ਤੇ ਜੇ ਸਾਡਾ ਰਾਜਾ ਹੀ ਦੁਖੀ ਹੈਗਾ ਤੇ ਅਸੀਂ ਸੁਖੀ ਕਿਵੇਂ ਹੋ ਸਕਦੇ ਹਾਂ ਹਾਂਜੀ ਇਮ ਵਿਆਕੁਲ ਨਰ ਹੋਏ ਰਹੇ ਰਵ ਰੁਦਨ ਉਠਾਵੈ ਰਾਜਾ ਤੇ ਰੋ ਹੀ ਰਿਹਾ ਪਰ ਭਾਈ ਜੀ ਰਾਜੇ ਦਾ ਰੋਣਾ ਸਾਡੇ ਕੋਲੋਂ ਵੇਖਿਆ ਨਹੀਂ ਜਾਂਦਿਆ ਸਾਰੇ ਲੋਕ ਹੀ ਰੋਂਦੇ ਹਾਂਜੀ ਸੁਣ ਕੇ ਚਿਤ ਮਹਿ ਚਿਤਵਤੋ ਇਹੋ ਅਜਮਤ ਥਾਈ ਤੇ ਬਾਬਾ ਸਾਵਣ ਮੱਲ ਜੀ ਨੂੰ ਨਾ ਮਹਾਰਾਜ ਦਾ ਚੇਤਾ ਆਇਆ ਜੀ ਗੱਜ ਕੇ ਆਖੋ ਵਾਹਿਗੁਰੂ ਬਾਬਾ ਸਾਵਣ ਮੱਲ ਜੀ ਨੇ ਵਿਚਾਰ ਕੀਤੀ ਵੀ ਇਹ ਥਾਂ ਹੈ ਕਰਾਮਾਤ ਵਿਖਾਉਣ ਦੀ ਬਖਸ਼ਿਸ਼ ਵਿਖਾਉਣ ਦੀ ਨ੍ਰਿਪ ਸੁਤ ਏਕ ਜੇ ਵਾਏ ਬੇ ਸਭ ਲਗ ਹੈ ਪਾਈ ਉਹ ਮਹਾਰਾਜ ਦਾ ਬਚਨ ਚੇਤੇ ਆਇਆ ਵੀ ਮਹਾਰਾਜ ਨੇ ਕਿਹਾ ਸੀ ਰੁਮਾਲ ਚ ਤਾਕਤ ਜਿਹਨੂੰ ਮਰਜ਼ੀ ਜਿੰਦਾ ਕਰਦੀ ਤੇ ਜਿਹਨੂੰ ਮਰਜ਼ੀ ਮਾਰਦੀ ਬਾਬਾ ਸਾਵਣ ਮੱਲ ਜੀ ਸੋਚਦੇ ਵੀ ਮੈਂ ਜੇ ਰਾਜੇ ਦਾ ਪੁੱਤ ਜਿਉਂਦਾ ਕਰ ਦੇਵਾਂ ਨਾ ਤੇ ਸਾਰਾ ਦੇਸ਼ ਹੀ ਮੈਨੂੰ ਮੰਨਣ ਲੱਗ ਪਏਗਾ ਹਾਂਜੀ ਸੇਵਕ ਹੋਵੇ ਭਾਵ ਤਰ ਸਭ ਸੇਵ ਕਮਾਵੇ ਤੇ ਸੇਵਕ ਬਣ ਜਾਣਗੇ ਸਾਰੇ ਮੇਰੀ ਸੇਵਾ ਕਰਨਗੇ ਹਾਂਜੀ ਇਸ ਤੇ ਨੀਕੀ ਅਪਰ ਬਿਧ ਕੋ ਹੱਥ ਨਾ ਆਵੇ ਇਹਦੇ ਤੋਂ ਵਧੀਆ ਹੋਰ ਕੋਈ ਕੰਮ ਗੱਲ ਜਿਹੜੀ ਹੱਥ ਨਹੀਂ ਆ ਸਕਦੀ ਤੇ ਮੈਂ ਕਿਸੇ ਤਰੀਕੇ ਨਾਲ ਰਾਜੇ ਦੇ ਪੁੱਤਰ ਨੂੰ ਜਿਉਂਦਾ ਕਰਦੇ ਹਾਂ ਹਾਂਜੀ ਉਰ ਪ੍ਰਸੰਨ ਹੋਏ ਕਰ ਗਯੋ ਨ੍ਰਿਪ ਦੁਆਰ ਅਗਾਰੇ ਮਨ ਵਿੱਚ ਖੁਸ਼ੀ ਲੈ ਕੇ ਨਾ ਜੀ ਮਨ ਵਿੱਚ ਖੁਸ਼ੀ ਲੈ ਕੇ ਤੇ ਸਾਵਣ ਮੱਲ ਜੀ ਰਾਜੇ ਦੇ ਮਹਿਲਾਂ ਵਿੱਚ ਗਏ ਜਿੱਥੇ ਪੁੱਤ ਦੀ ਲਾਸ਼ ਪਈ ਸੀਗੀ ਲੋਕ ਰੋਂਦੇ ਸਨ ਹਾਹਾਕਾਰ ਮਚੀ ਪਈ ਸੀ ਕੁੰਜਨ ਸਮਰਾਨੀ ਜਹਾਂ ਕੁਰਲਾਤ ਪੁਕਾਰੇ ਕੁੰਜਾਂ ਵਾਂਗੂ ਰਾਣੀ ਕੁਰਲਾ ਰਹੀ ਸੀ ਤੇ ਹੋਰ ਵੀ ਲੋਕ ਬੜੇ ਕੁਰਲਾ ਰਹੇ ਸਨ
ਕੇਸ ਉਖਾਰਤ ਸੀਸ ਕੇ ਨਹ ਬਸਨ ਸੰਭਾਰ। ਰਾਣੀ ਦਾ ਤੇ ਇੰਨਾ ਬੁਰਾ ਹਾਲ ਸੀਗਾ, ਆਪਣੇ ਸਿਰ ਦੇ ਵਾਲ ਪੁੱਟ ਰਹੀ ਸੀਗੀ ਜੀ, ਲਿਟ ਲਿਟ ਜਾ ਰਹੀ ਸੀ, ਬੁਰੇ ਹਾਲ ਹੋ ਰਹੇ ਸਨ। ਹਾਂਜੀ, ਘਰ ਤਲ ਸੋ ਪੀਟਤ ਬਦਨ ਸਿਰ ਜੰਗਨ ਮਾਰ। ਬਸ ਉਹ ਜਿਵੇਂ ਬਿਰਲਾਪ ਕਰਦੀਆਂ ਜੀ, ਉਹ ਉਵੇਂ ਸਾਰੇ ਕਿਤੇ ਹਾਹਾਕਾਰ ਹੋਣ ਦੇ, ਬੁਰੇ ਹਾਲ ਹੋ ਰਹੇ ਹੈ। ਹਾਂਜੀ, ਨ੍ਰਿਪਤ ਮਹਾਬਿਆ ਕੁਲ ਪਰਿਓ ਮੰਤਰੀ ਬਿਲ ਖਾਵੈ। ਤੇ ਸਾਧ ਸੰਗਤ ਰਾਜਾ ਵੀ ਬੜਾ ਵਿਆਕੁਲ ਹੋਇਆ ਪਿਆ ਜੀ, ਮੰਤਰੀ ਜਿਹੜੇ ਹੈ ਉਹ ਵਿਰਲਾਪ ਕਰ ਰਹੇ, ਅਤੇ ਰਾਜਾ ਤਾਂ ਇੱਕ ਹਿਸਾਬ ਨਾਲ ਬੇਹੋਸ਼ ਹੀ ਹੋਇਆ ਹੋਇਆ ਸੀਗਾ ਜੀ। ਹਾਂਜੀ, ਆਪਸ ਮਹਿ ਕੋ ਧੀਰ ਦੇ ਇੱਕ ਸਮ ਦੁੱਖ ਪਾਵੈ। ਬੜਾ ਧਰਮੀ ਰਾਜਾ ਸੀਗਾ ਜੀ, ਇਸੇ ਕਰਕੇ ਸਾਰੇ ਦੁਖੀ ਸਨ ਜੀ ਉਹਦੇ ਦੁੱਖ ਵਿੱਚ, ਮੰਤਰੀ ਵੀ ਸਾਰੇ ਬਰਾਬਰ ਦੁਖੀ ਸੀ, ਤਾਂ ਧੀਰਜ ਦੇ ਰਹੇ ਸਨ ਇੱਕ ਦੂਜੇ ਨੂੰ। ਹਾਂਜੀ, ਅਵਨੀ ਤਲ ਮਹਿ ਲਿਪਟ ਕੋ ਸਿਮਰ ਹੈ ਗੁਣ ਕੇਤੇ। ਤੇ ਮਰਿਆ ਹੋਇਆ ਪੁੱਤ ਧਰਤੀ ਤੇ ਲੰਮੇ ਪਾਇਆ ਹੀ ਤੇ ਚੇਤੇ ਕਰਨ ਦੇ ਸੀਗੇ, ਪੁੱਤ ਬੜਾ ਮਿੱਠਾ ਬੋਲਣ ਵਾਲਾ ਸੀ, ਬੜੇ ਵਧੀਆ ਸੁਭਾਅ ਦਾ ਪੁੱਤ ਸੀਗਾ, ਸਾਰੇ ਇਹੋ ਜਿਹੀਆਂ ਗੱਲਾਂ ਕਰ ਰਹੇ ਜੀ। ਰਾਜੇ ਦਾ ਪੁੱਤ ਰਾਜਾ ਹੀ ਹੁੰਦਾ ਜੀ ਆਉਣ ਵਾਲੇ ਸਮੇਂ ਦਾ। ਹਾਂਜੀ, ਸੂਰਤ ਸੁੰਦਰ ਰਾਜ ਸੁਤ ਸਭ ਕੋ ਦੁੱਖ ਦੇਤੇ ਸੁਖ ਦੇਤੇ। ਤੇ ਰਾਜੇ ਦਾ ਚਿਹਰਾ, ਵਾਹਿਗੁਰੂ ਰਾਜੇ ਦੇ ਪੁੱਤਰ ਦਾ ਚਿਹਰਾ ਬੜਾ ਸੁੰਦਰ, ਤੇ ਰਾਜੇ ਦਾ ਪੁੱਤ ਸਭ ਨੂੰ ਸੁੱਖ ਦਿੰਦਾ ਸੀਗਾ ਜੀ, ਸੁੱਖ ਦਿੰਦਾ ਸੀਗਾ, ਬੋਲ ਬਾਣੀ ਬੜੀ ਮਿੱਠੀ ਸੀ ਉਹਦੀ। ਹਾਂਜੀ, ਰਾਜਾ ਰਾਣੀ ਪ੍ਰਜਾ ਕੋ ਸਚਵਨ ਸਮੁਦਾਇਆ। ਹਾਂਜੀ, ਸਭ ਹਿਨ ਕੋ ਇੱਕ ਆਸਰਾ ਸੋ ਪ੍ਰਭ ਨਹਿ ਪਾਇਆ। ਤੇ ਲੋਕ ਆਪਸ ਵਿੱਚ ਗੱਲਾਂ ਕਰਨ ਦੇ ਵੀ ਰਾਜੇ ਦਾ ਵੀ ਆਸਰਾ ਸੀ, ਰਾਣੀ ਦਾ ਵੀ ਆਸਰਾ ਸੀ, ਤੇ ਸਾਡਾ ਵੀ ਆਸਰਾ ਸੀ, ਪਤਾ ਨਹੀਂ ਰੱਬ ਨੂੰ ਚੰਗੀ ਨਹੀਂ ਲੱਗੀ ਇਹੋ ਜਿਹੀ ਗੱਲ। ਇਹੋ ਜਿਹੇ ਨਾ ਬੜੀਆਂ ਲੋਕ ਗੱਲਾਂ ਕਰਨ ਦੇ ਜੀ ਉੱਥੇ ਬੈਠੇ। ਹਾਂਜੀ, ਅਤ ਕਲੇਸ਼ ਜੋ ਤਹੇਰ ਕਰ ਉਰ ਦਇਆ ਉਪਾਈ। ਜਦੋਂ ਰਾਣੀ ਨੂੰ ਰੋਂਦੀ ਵੇਖਣ ਤੇ ਰਾਜੇ ਦੀ ਉਹ ਅਵਸਥਾ ਵੇਖਣ ਤੇ ਪੁੱਤ ਮਰਿਆ ਪਿਆ ਵੇਖਿਆ ਤੇ ਲੋਕ ਗੱਲਾਂ ਕਰਦੇ ਸੁਣੇ ਨਾ ਜੀ, ਤੇ ਸਾਵਣ ਮੱਲ ਜੀ ਦੇ ਮਨ ਵਿੱਚ ਦਇਆ ਆ ਗਈ ਜੀ, ਗੱਜ ਕੇ ਆਖੋ ਵਾਹਿਗੁਰੂ। ਹਾਂਜੀ, ਅਰ ਸਵਾਰਥ ਹਿਤ ਆਪਣੇ ਸਾਵਣ ਮਨ ਆਈ। ਉਧਰੋਂ ਦੂਜਾ ਕੰਮ ਵੀ ਚੇਤਾ ਆਇਆ ਵੀ ਲੱਕੜਾਂ ਲੈ ਕੇ ਜਾਣੀਆਂ, ਕਈ ਦਿਨ ਹੋ ਗਏ ਤੁਰਿਆਂ ਇੱਥੇ ਪਹੁੰਚਿਆ ਅੱਜ, ਅਤੇ ਹੁਣ ਉਹਨਾਂ ਸੋਚ ਕੇ ਅਤੇ ਆਪਣੇ ਮਨ 'ਚ ਫੈਸਲਾ ਲਿਆ ਜੀ। ਹਾਂਜੀ, ਨ੍ਰਿਪ ਢਿੱਗ 'ਤੇ ਇੱਕ ਸਚਿਵ ਕੋ ਨਿਜ ਨਿਕਟ ਹਕਾਰਾ। ਭਾਈ ਸਾਵਣ ਮੱਲ ਜੀ ਨੇ ਨਾ ਰਾਜੇ ਦੇ ਵਜ਼ੀਰ ਨੂੰ ਸੱਦਿਆ ਜੀ, ਇੱਕ ਨੂੰ ਸੱਦਿਆ ਆਪਣੇ ਕੋਲ। ਹਾਂਜੀ, ਹੋਏ ਇਕਾਂਤ ਤਿਸ ਕੋ ਕਹਿਓ ਬੜ ਕਹਿਰ ਗੁਜ਼ਾਰਾ। ਤੇ ਕਹਿਣ ਲੱਗੇ ਵੀ ਇਹ ਤੇ ਬੜਾ ਵੱਡਾ ਕਹਿਰ ਹੋ ਗਿਆ। ਹਾਂਜੀ, ਤਉ ਗੁਰਨ ਕੀ ਕਿਰਪਾ ਤੇ ਮੈਂ ਇਸੇ ਜਿਵਾਵਾਂ। ਗੱਜ ਕੇ ਆਖੋ ਵਾਹਿਗੁਰੂ ਵਾਹਿਗੁਰੂ। ਰਾਜੇ ਦਾ ਪੁੱਤ ਮਰ ਗਿਆ, ਇੱਕੋ ਇੱਕ ਪੁੱਤ ਸੀ, ਬੜੇ ਦੁੱਖ ਵਾਲੀ ਗੱਲ ਹੈ। ਤੇ ਸਾਵਣ ਮੱਲ ਜੀ ਕਹਿਣ ਲੱਗੇ ਵੀ ਮੈਂ ਗੁਰੂ ਦੀ ਕਿਰਪਾ ਨਾਲ, ਆਪਣੇ ਸਤਿਗੁਰੂ ਦੀ ਕਿਰਪਾ ਨਾਲ ਰਾਜੇ ਦਾ ਪੁੱਤ ਜਿਉਂਦਾ ਕਰ ਸਕਦਾ ਜੀ। ਹੁਣ ਤੁਸੀਂ ਉੱਥੋਂ ਸੋਚੋ ਵੀ ਕੀ ਮਨ 'ਚ ਆਇਆ ਹੋਏਗਾ ਜੀ ਵਜ਼ੀਰ ਦੇ ਮਨ 'ਚ। ਕੋਈ ਮਰੇ ਤੇ ਲਾਂਭਿਓ ਬੰਦਾ ਆ ਕੇ ਆਖੇ ਕੋਈ ਨਹੀਂ ਰੋਵੋ ਨਾ, ਮੈਂ ਜਿੰਦਾ ਕਰਦਾ ਇਹਨੂੰ, ਤੇ ਬੰਦਾ ਖੁਸ਼ ਹੁੰਦਾ ਜੀ। ਹਾਂ, ਸਿੱਖ ਹੋਏ ਮੇਰੇ ਸਕਲ ਸਿੱਖੀ ਬਿਦਤਾਵੋ। ਕਹਿਣ ਲੱਗੇ ਪਰ ਇੱਕ ਸ਼ਰਤ ਹੈ, ਇਹ ਨਗਰ ਗੁਰੂ ਦੀ ਸਿੱਖੀ ਧਾਰਨ ਕਰੇ, ਮੈਨੂੰ ਮੰਨਣ ਸਾਰੇ, ਮੇਰਾ ਕਿਹਾ ਹੋਇਆ ਮੰਨਣ, ਮੈਂ ਜਿਉਂਦਾ ਕਰ ਦਿਆਂਗਾ ਪੁੱਤ। ਹਾਂਜੀ, ਪ੍ਰਥਮੇ ਰਾਜਾ ਸਿੱਖ ਬਣੇ ਪੁੰਨ ਸਚਿਵ ਰੋਰ ਸੈਨਾ। ਕਹਿਣ ਲੱਗਾ ਪਹਿਲਾਂ ਤੇ ਰਾਜਾ ਸਿੱਖ ਬਣੇ, ਫਿਰ ਬਣੋ ਤੁਸੀਂ ਸਿੱਖ, ਤੇ ਫਿਰ ਤੁਹਾਡੇ ਦੇਸ਼ ਦੀ ਜਿੰਨੀ ਫੌਜ ਹੈ ਨਾ ਉਹ ਵੀ ਸਿੱਖ ਬਣਾਉਣੀ ਚ। ਹਾਂਜੀ, ਬਹੁਰ ਪ੍ਰਜਾ ਪਾਹੁਲ ਪਿਵੈ ਕਹੋ ਨ੍ਰਿਪਸੋਂ ਬਹਿਨਾ। ਬਾਅਦ ਚੋਂ ਦੇਸ਼ ਦੀ ਜਨਤਾ ਵੀ ਬਣੇ ਸਿੱਖ, ਜਾਓ ਜਾ ਕੇ ਰਾਜੇ ਨੂੰ ਇਸ ਤਰ੍ਹਾਂ ਆਖ ਦਿਓ, ਰਾਜੇ ਦਾ ਪੁੱਤ ਜਿੰਦਾ ਹੋ ਜਾਏਗਾ, ਗੱਜ ਕੇ ਆਖੋ ਵਾਹਿਗੁਰੂ। ਇਹ ਵੀ ਗੱਲ ਤੇ ਗੁਰੂ ਅਮਰਦਾਸ ਜੀ ਦੇ ਆਸਰੇ ਹੋ ਰਹੀ ਜੀ, ਨਹੀਂ ਤੇ ਸਾਵਣ ਮੱਲ ਜੀ ਵਿੱਚ ਕਿੱਥੋਂ ਇੰਨੀ ਤਾਕਤ ਹੈਗੀ ਜੀ। ਹਾਂਜੀ, ਸੁਨਤ ਸਚਿਵ ਹਰਖਤ ਅਧਿਕ ਟਿਗ ਗਾ ਮਹਿ ਪਾਲਾ। ਉਹ ਤੇ ਬੜਾ ਖੁਸ਼ ਹੋਇਆ ਜੀ, ਜਿਹੜਾ ਰਾਜਾ ਸੀ ਨਾ ਜੀ ਵਾਹਿਗੁਰੂ ਵਜ਼ੀਰ, ਵਜ਼ੀਰ ਬੜਾ ਖੁਸ਼ ਹੋਇਆ ਵੀ ਆਹ ਤੇ ਗੱਲ ਬਣ ਗਈ ਮੇਰੀ,
ਸਾਡਾ ਰਾਜਕੁਮਾਰ ਜਿੰਦਾ ਹੋ ਜਾਏਗਾ। ਉਹ ਛੇਤੀ ਦੇ ਨਾਲ ਰਾਜੇ ਦੇ ਕੋਲ ਗਿਆ ਜੀ। ਕਹੀ ਬਾਤ ਸਮਝਾਏ ਸਭ ਇੱਕ ਸੰਤ ਬੈਸਾਲਾ, ਤੇ ਜਾ ਕੇ ਸਮਝਾਇਆ ਰਾਜਾ ਜੀ, ਇੱਕ ਬੜਾ ਵੱਡਾ ਸੰਤ ਆਪਣੇ ਇਲਾਕੇ ਵਿੱਚ ਆਇਆ। ਗੱਜ ਕੇ ਆਖੋ ਵਾਹਿਗੁਰੂ। ਹਾਂਜੀ, ਸ਼੍ਰੀ ਨਾਨਕ ਕੇ ਪੰਥ ਕੋ ਬੋਲਤ ਇਮ ਬਾਨੀ, ਤੇ ਪਤਾ ਲੱਗਾ ਵੀ ਗੁਰੂ ਨਾਨਕ ਸਾਹਿਬ ਦੇ ਪੰਥ ਵਿੱਚੋਂ ਹੈ, ਉਹਦੀਆਂ ਗੱਲਾਂ ਬਾਤਾਂ ਤੋਂ ਪਤਾ ਲੱਗਾ। ਮਤ ਮੇਰੇ ਮਹਿ ਨ੍ਰਿਪਤ ਹੋਏ ਜੇ ਲੈ ਬਹਿਮਾਨੀ, ਤੇ ਉਸ ਸੰਤ ਨੇ ਇਹ ਗੱਲ ਕੀਤੀ ਹੈ ਕਿ ਜੇ ਮੇਰਾ ਮਤ ਧਾਰਨ ਕਰ ਲਵੇ ਰਾਜਾ, ਹਾਂਜੀ, ਤੋ ਮੈਂ ਨ੍ਰਿਪ ਸੁਤ ਪ੍ਰਾਣ ਜੁਤ ਤਤਕਾਲ ਜਵਾ, ਤੇ ਮੈਂ ਆਪਣੇ ਗੁਰੂ ਦੀ ਕਿਰਪਾ ਦੇ ਨਾਲ ਰਾਜੇ ਦਾ ਪੁੱਤ ਮਰਿਆ ਹੋਇਆ ਜਿੰਦਾ ਕਰ ਦਿਆਂਗਾ। ਪਰ ਰਾਜਾ ਇਹ ਗੱਲ ਮੰਨੇ। ਹਾਂਜੀ, ਪਿੱਛੇ ਮਮ ਸਿੱਖ ਹੋਏ ਸਭ ਸਿੱਖੀ ਪ੍ਰਗਟਾ, ਬਾਅਦ ਵਿੱਚ ਸਾਰੇ ਮੇਰੇ ਸਿੱਖ ਹੋ ਜਾਣ, ਮੈਂ ਸਿੱਖੀ ਪ੍ਰਗਟ ਕਰਾਂਗਾ ਇੱਥੇ। ਹਾਂਜੀ, ਸੁਣ ਮਹਿ ਪਾਲਕ ਕਾਨ ਮਹਿ ਜੁਤ ਅੰਮ੍ਰਿਤ ਡਾਰਾ, ਲਓ ਜੀ, ਕਿਸੇ ਦਾ ਪੁੱਤ ਇਕੱਲਾ ਇਕੱਲਾ ਹੋਵੇ ਤੇ ਮਰਿਆ ਹੋਵੇ ਤੇ ਕੋਈ ਆਖੇ ਵੀ ਸਿੱਖੀ ਧਾਰਨ ਕਰੋ, ਪੁੱਤ ਜਿਉਂਦਾ ਕਰਦੇ, ਅਗਲਾ ਤੇ ਖੁਸ਼ੀ ਹੋਏਗਾ ਨਾ। ਰਾਜੇ ਨੂੰ ਇਸ ਤਰ੍ਹਾਂ ਹੋਇਆ ਜਿਵੇਂ ਉਹਦੇ ਕੰਨ 'ਚ ਕਿਸੇ ਨੇ ਅੰਮ੍ਰਿਤ ਘੋਲ ਕੇ ਪਾ ਦਿੱਤਾ ਹੋਵੇ ਜੀ। ਹਾਂਜੀ, ਕਹਿਓ ਸਰਬ ਹੀ ਸੁਖ ਹੋਵੇ ਗੁਰਦੇਵ ਹਮਾਰਾ, ਕਹਿਓ ਸਰਬ ਹੀ ਸਿੱਖ ਹੋਵੇ ਗੁਰਦੇਵ ਹਮਾਰਾ। ਉਹ ਕਹਿੰਦੇ ਭਰਾਵਾ, ਮੈਂ ਕਿ ਸਾਡਾ ਸਾਰਾ ਇਲਾਕਾ ਦੇਸ਼ ਹੀ ਸਿੱਖ ਬਣ ਜਾਉ, ਅੱਜ ਤੋਂ ਤੂੰ ਸਾਡਾ ਗੁਰੂ ਹੈ ਕਹਿਣ ਲੱਗੇ। ਹਾਂਜੀ, ਕੁਵਰ ਜਵਾਵਹੁ ਆਨ ਕਰ ਆਇਸ ਜਿਮ ਭਾਖੇ, ਤੂੰ ਰਾਜਕੁਮਾਰ ਮੇਰਾ ਪੁੱਤ ਜਿਉਂਦਾ ਕਰ, ਜੋ ਆਖੇਗਾ ਜੋ ਤੁਸੀਂ ਕਹੋਗੇ ਅਸੀਂ ਉਵੇਂ ਤੁਹਾਡੀ ਗੱਲ ਮੰਨਾਂਗੇ। ਹਾਂਜੀ, ਹਮ ਤਿਸ ਕੇ ਅਨੁਸਾਰ ਨਿਤ ਸੇਵਾ ਅਭਿਲਾ, ਅਸੀਂ ਸੇਵਾ ਕਰਿਆ ਕਰਾਂਗੇ ਤੁਹਾਡੀ ਹੀ, ਤੇ ਤੁਸੀਂ ਇਹ ਕੰਮ ਛੇਤੀ ਛੇਤੀ ਕਰ ਦਿਓ। ਆਨਹੁ ਬਿਲਮ ਬਹੀਨ ਤੇਹ ਪ੍ਰਾਨਨ ਕੋ ਦਾਤਾ, ਤੇ ਉਸ ਪ੍ਰਾਣਾਂ ਦੇ ਦਾਤੇ ਨੂੰ ਛੇਤੀ ਕਿਸੇ ਦੇਰ ਬਗੈਰ ਲੈ ਕੇ ਆਓ। ਭਾਵ ਸਾਵਣ ਮਲ ਜੀ ਬਾਰੇ ਗੱਲ ਕਰਦਾ, ਅਜੇ ਨਾ ਸਾਵਣ ਮਲ ਜੀ ਬਾਰੇ ਵਜ਼ੀਰ ਦੱਸ ਰਿਹਾ ਰਾਜੇ ਨੂੰ। ਹਾਂਜੀ, ਨਾਹੇ ਤਾਂ ਸਭ ਹੀ ਹਮ ਮਰ ਹੈ ਸੰਗ ਆਪਣੇ ਤਾਤਾ, ਕਹਿਣ ਲੱਗਾ ਉਹਨੂੰ ਆਖੋ ਜਿਉਂਦਾ ਕਰਦੇ, ਨਹੀਂ ਤੇ ਅਸੀਂ ਵੀ ਮਰ ਜਾਣਾ ਹੀ, ਅਸੀਂ ਵੀ ਮਰ ਜਾਣਾ ਹੀ। ਹਾਂਜੀ, ਦੌੜ ਸਚਿਵ ਸੰਗ ਲੈ ਗਯੋ ਨ੍ਰਿਪ ਸਾਥ ਮਿਲਾਇਓ, ਦੌੜ ਕੇ ਉਹ ਵਜ਼ੀਰ ਗਿਆ। ਵਜ਼ੀਰ ਵੀ ਚੰਗਾ ਜੀ, ਉਹ ਲੋਕ ਬੜੇ ਇਕੱਠੇ ਹੋਏ ਸੀਗੇ, ਇੱਕ ਬੰਨੇ ਲੈ ਗਏ ਰਾਜੇ ਨੂੰ ਤੇ ਭਾਈ ਸਾਵਣ ਮੱਲ ਜੀ ਨੂੰ ਮਿਲਾਇਆ ਜੀ। ਹਾਂਜੀ, ਕਰੀ ਚਰਨ ਪਰ ਬੰਦਨਾ ਸਨਮਾਨ ਬੈਠਾ, ਰਾਜੇ ਨੇ ਸਾਵਣ ਮੱਲ ਜੀ ਨੂੰ ਗੁਰਦੇਵ ਜਾਣ ਕੇ ਮੱਥਾ ਟੇਕਿਆ ਤੇ ਵਧੀਆ ਥਾਂ ਤੇ ਬਿਠਾਇਆ ਜੀ। ਹਾਂਜੀ, ਪ੍ਰਾਨ ਸਹਿਤ ਸੁਤ ਕੋ ਕਰਹੋ ਹਮ ਸਭ ਅਨੁਸਾਰੇ, ਤੇ ਮੱਥਾ ਵੀ ਟੇਕਿਆ ਰਾਜੇ ਨੇ। ਵੇਖ ਲਓ ਗੁਰੂ ਦੀ ਕਿਰਪਾ, ਆਮ ਬੰਦੇ ਨੂੰ ਵੀ ਲੋਕ ਮੱਥਾ ਟੇਕਦੇ, ਮੱਥਾ ਵੀ ਟੇਕਿਆ ਤੇ ਮੱਥਾ ਟੇਕ ਕੇ ਆਖਿਆ ਵੀ ਤੁਸੀਂ ਸਾਡਾ ਪੁੱਤਰ ਜਿਉਂਦਾ ਕਰ ਦਿਓ, ਅਸੀਂ ਤੁਹਾਡੀ ਕਹੀ ਹੋਈ ਗੱਲ ਮੰਨਾਂਗੇ। ਹਾਂਜੀ, ਨਿਸ ਬਾਸੁਰ ਸੇਵਾ ਲਗਹਿ ਹਮ ਦਾਸ ਤੁਮਾਰੇ, ਤੁਸੀਂ ਮੇਰਾ ਪੁੱਤ ਜਿਉਂਦਾ ਕਰ ਦਿਓ, ਦਿਨ ਹੋਵੇ ਰਾਤ ਹੋਵੇ ਅਸੀਂ ਤੁਹਾਡੀ ਸੇਵਾ 'ਚ ਲੱਗੇ ਰਵਾਂਗੇ। ਮੋਹ ਬੜੀ ਬਲਾ ਹੈਗੀ ਹੈ ਜੀ, ਜਿਹੜਾ ਮੋਹ ਹੈ ਨਾ ਜੀ, ਇਹ ਬੜੀ ਬਲਾ ਹੈਗੀ ਜੀ। ਆਹ ਬਚਨ ਸੁਣ ਲਓ ਸਾਰਾ, ਮੈਂ ਤੁਹਾਨੂੰ ਗੁਰਮੁਖਾਂ ਬਾਰੇ ਵੀ ਬਚਨ ਦੱਸਾਂਗਾ। ਹਾਂਜੀ, ਸਾਵਣ ਮਲ ਨੇ ਕਹਿਓ ਤਬ ਲੈ ਮ੍ਰਿਤਕ ਸੋ ਆਵੋ, ਸਾਵਣ ਮਲ ਨੇ ਸਾਧ ਸੰਗਤ ਜੀ ਆਖਿਆ ਵੀ ਫਿਰ ਮ੍ਰਿਤਕ ਨੂੰ ਲੈ ਕੇ ਆਓ ਮੇਰੇ ਕੋਲ। ਹਾਂਜੀ, ਭੀੜ ਹਟਾਵੋ ਸਕਲ ਹੀ ਕਰ ਸਾਂਤ ਬੈਠਾਵੋ, ਇਹ ਜਿੰਨੀ ਭੀੜ ਹੈ ਨਾ ਲੋਕਾਂ ਦੀ ਇੱਕ ਪਾਸੇ ਕਰ ਦਿਓ, ਬਹੁਤ ਥੋੜ੍ਹੇ ਸਰੀਰ ਰਹਿਣ, ਸਾਰਿਆਂ ਨੂੰ ਚੁੱਪ ਕਰਾ ਦਿਓ ਅਤੇ ਲਾਗੇ ਨਾ ਮੇਰੇ ਕੋਈ ਆਵੇ। ਹਾਂਜੀ, ਵਾਹਿਗੁਰੂ ਸਿਮਰਨ ਕਰਹੋ ਨਹਿ ਰੋਦਨ ਕੀਜੈ, ਸਾਵਣ ਮੱਲ ਜੀ ਕਹਿੰਦੇ ਜਿੰਨੇ ਲੋਕ ਇਕੱਠੇ ਹੋਏ ਆ ਨਾ, ਇਹਨਾਂ ਨੂੰ ਆਖੋ ਰੋਣਾ ਨਹੀਂ ਤੇ ਵਾਹਿਗੁਰੂ ਵਾਹਿਗੁਰੂ ਜਪਣ, ਕਹੋ ਪ੍ਰੇਮ ਨਾਲ ਵਾਹਿਗੁਰੂ। ਹਾਂਜੀ, ਸਤਿਗੁਰ ਪਰ ਵਿਸਵਾਸ ਧਰ ਉਰ ਸਭ ਹਰ ਖੀਜੈ, ਤੇ ਗੁਰੂ ਸਾਹਿਬ ਤੇ ਭਰੋਸਾ ਰੱਖੋ, ਮੇਰੇ ਸਤਿਗੁਰੂ ਤੇ ਭਰੋਸਾ ਰੱਖੋ, ਹੁਣੇ ਤੁਸੀਂ ਸਭ ਨੇ ਪ੍ਰਸੰਨ ਹੋ ਜਾਣਾ। ਹਾਂਜੀ, ਨ੍ਰਿਪ ਸੁਤ ਮ੍ਰਿਤਕ ਉਠਾਏ ਕਰ ਆਨੇ ਉਹ ਤਤਕਾਲਾ,
सावण के आगे धरे ओ बिसमाए बिसाला। जिथे सात संगत जी अंदर कमरे च सावण मल जी नू बिठाया सी ना, राजे दे पुत दी लाश उथे लैके आए जी। ਬਸਤਰ ਉਗਾਰੇ ਉਹ ਬਦਨ ਤੇ ਜਲ ਬਹੁਰ ਮੰਗਾਇਓ। ਤੇ ਸਾਧ ਸੰਗਤ ਰਾਜਕੁਮਾਰ ਦੇ ਮੁਖ ਤੋਂ ਕੱਪੜਾ ਪਰਾਂ ਕੀਤਾ, ਮੁਖ ਵੇਖਿਆ ਤੇ ਸਾਵਣ ਮੱਲ ਜੀ ਨੇ ਨਾ ਜੀ ਜਲ ਮੰਗਾਇਆ ਜੀ, ਜਲ ਧਿਆਨ ਨਾ ਸੁਣਿਓ। ਹਾਂਜੀ, ਤਿਸ ਰੁਮਾਲ ਕੀ ਖੂੰਟ ਇੱਕ ਧੋਈ ਕਰ ਲਾਇਓ। ਤੇ ਹੱਥ ਜੋੜ ਕੇ ਪ੍ਰੇਮ ਨਾਲ ਕਹੋ, ਧੰਨ ਸ਼੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ, ਧੰਨ ਸ਼੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ। ਤੇ ਸੱਚੇ ਪਾਤਸ਼ਾਹ ਗਰੀਬ ਨਵਾਜ ਜੀ ਦਾ ਬਖਸ਼ਿਆ ਹੋਇਆ ਜਿਹੜਾ ਰੁਮਾਲ ਸੀ ਨਾ ਜੀ, ਉਹਦੀ ਇੱਕ ਕੰਨੀ ਜਿਹੜੀ ਸੀਗੀ ਉਹਦੇ ਵਿੱਚ ਡਬੋਈ ਜੀ, ਇੱਕ ਕੰਨੀ, ਸਾਰਾ ਰੁਮਾਲ ਨਹੀਂ ਜੀ, ਕੀ ਡਬੋਈ ਹੈ ਇੱਕ ਕੰਨੀ ਜੀ। ਹਾਂਜੀ, ਸੋ ਜਲ ਜਬ ਮੁਖ ਮਹਿ ਪਰਿਓ ਸਤ ਨਾਮ ਬਖਾਨਾ। ਤੇ ਸਾਧ ਸੰਗਤ ਜੀ ਉਹ ਕੰਨੀ ਜਲ ਵਿੱਚ ਡਬੋ ਕੇ ਨਾ, ਤੇ ਸਾਵਣ ਮੱਲ ਜੀ ਨੇ ਉਹਦਾ ਮੂੰਹ ਖੋਲਿਆ ਜੀ, ਆਪ ਫੜ ਕੇ ਉਹਦੀਆਂ ਗੱਲਾਂ ਫੜ ਕੇ ਮੁੱਖ ਖੋਲਿਆ, ਤੇ ਉਹ ਦੋ ਚਾਰ ਬੂੰਦਾਂ ਜਿਹੜੀਆਂ ਸੀਗੀਆਂ ਉਹਦੇ ਬੱਚੇ ਦੇ ਮੂੰਹ 'ਚ ਪਾ ਦਿੱਤੀਆਂ ਜੀ, ਭਾਵ ਲਾਸ਼ ਦੇ ਮੂੰਹ 'ਚ ਪਾ ਦਿੱਤੀਆਂ ਜੀ। ਹਾਂਜੀ, ਸੀਸ ਛੁਹਾਏ ਰੁਮਾਲ ਕੋ ਆਏ ਤਿਸ ਪ੍ਰਾਨਾ। ਤੇ ਨਾਲੇ ਛੁਹਾ ਪਾ ਦਿੱਤੀਆਂ ਮੁੱਖ 'ਚ, ਤੇ ਨਾਲੇ ਸਿਰ 'ਤੇ ਨਾ ਜੀ ਕੀ ਕੀਤਾ ਭਲਾ, ਮਹਾਰਾਜ ਜੀ ਦਾ ਰੁਮਾਲ ਛੁਹਾਇਆ ਜੀ। ਹੁਣ ਸੁਣਿਓ ਧਿਆਨ ਨਾ, ਮੁੱਖ ਵਿੱਚ ਪਿਆ ਅੰਮ੍ਰਿਤ ਅਤੇ ਸੀਸ 'ਤੇ ਸਤਿਗੁਰਾਂ ਦਾ ਲੱਗਾ ਰੁਮਾਲ ਸਾਹਿਬ, ਮਰਿਆ ਹੋਇਆ ਪੁੱਤ ਉਸੇ ਵੇਲੇ ਹੀ ਉੱਠ ਕੇ ਬੈਠ ਗਿਆ ਜੀ, ਉਸੇ ਵੇਲੇ ਹੀ ਉੱਠ ਕੇ ਬੈਠਿਆ। ਮੁਰਦਿਆਂ ਨੂੰ ਜ਼ਿੰਦਾ ਕਰਨਾ ਬਹੁਤੀ ਵੱਡੀ ਗੱਲ ਨਹੀਂ ਹੈਗੀ ਗੁਰੂ ਨਾਨਕ ਸਾਹਿਬ ਦੇ ਘਰ 'ਚ। ਹਾਂਜੀ, ਜਥਾ ਸੰਜੀਵਨ ਜਲ ਕਸੀ ਲਛਮਣ ਮੁਖ ਡਾਰੀ। ਬਸ ਉਹ ਜਿਵੇਂ ਸੰਜੀਵਨੀ ਬੂਟੀ ਜਿਹੜੀ ਸੀਗੀ ਉਹ ਜਲ ਨਾਲ ਘਸਾ ਕੇ ਲਛਮਣ ਦੇ ਮੂੰਹ 'ਚ ਪਾਈ ਸੀਗੀ। ਹਾਂਜੀ, ਤਥਾ ਕੁਵਰ ਜੀਵਤ ਉੱਠੇ ਉਹ ਚੱਖ ਪਲਕ ਉਹ ਗਾਰੀ। ਉਹ ਉੱਠ ਪਏ ਸਨ ਲਛਮਣ ਜੀ, ਇਸੇ ਤਰ੍ਹਾਂ ਰਾਜੇ ਦਾ ਪੁੱਤ ਵੀ ਉੱਠ ਕੇ ਬੈਠ ਗਿਆ, ਗੱਜ ਕੇ ਆਖੋ ਵਾਹਿਗੁਰੂ ਵਾਹਿਗੁਰੂ। ਇਸ ਧਰਤੀ 'ਤੇ ਕੋਈ ਇਹੋ ਜਿਹਾ ਡਾਕਟਰ ਨਹੀਂ ਹੈਗਾ ਜਿਹੜਾ ਮਰੇ ਬੰਦੇ ਨੂੰ ਜਿਉਂਦਾ ਕਰਦੇ ਜੀ, ਰੌਲਾ ਨਾ ਪਾਓ ਕਾਕਾ, ਰੌਲਾ ਨਹੀਂ ਪਾਉਣਾ, ਜਿਹੜਾ ਮਰੇ ਬੰਦੇ ਨੂੰ ਜਿਉਂਦਾ ਕਰਦੇ ਜੀ, ਕੋਈ ਡਾਕਟਰ ਨਹੀਂ ਹੈਗਾ। ਹਾਂ, ਆਪਰੇਸ਼ਨ ਕਰ ਲੈਣਗੇ, ਚੀੜ ਫਾੜ ਕਰ ਲੈਣਗੇ, ਉਹਨਾਂ ਦੀ ਸਾਇੰਸ ਹੈ, ਬੜੀ ਬੜੀ ਤਰੱਕੀ ਕੀਤੀ ਹੈ, ਪਰ ਇਸ ਤਰੱਕੀ 'ਤੇ ਨਹੀਂ ਅਜੇ 'ਚ ਕੋਈ ਪਹੁੰਚਿਆ ਵੀ ਜਿਹੜਾ ਮਰਿਆ ਉਹਨੂੰ ਜਿਉਂਦਾ ਕਰਦੇ ਜੀ, ਇਹ ਤਰੱਕੀ ਨਹੀਂ ਅਜੇ ਕਿਸੇ ਨੇ ਕੀਤੀ। ਪਰ ਗੁਰੂ ਦੀ ਤਰੱਕੀ ਬੜੀ ਅੱਗੇ 'ਚ, ਜੇ ਮਹਾਰਾਜ ਚਾਹੁਣ ਤਾਂ ਸਾਹ ਨਾ ਆਉਂਦਾ ਹੋਵੇ ਨਾ ਜੀ, ਆਮ ਡਾਕਟਰ ਇਹੋ ਕਹਿੰਦੇ ਜਦੋਂ ਨਬਜ਼ ਸਾਹ ਸੂਹ ਸਭ ਕੁਝ ਬੰਦ ਹੋ ਜਾਵੇ ਤਾਂ ਕਹਿੰਦੇ ਵੀ ਇਹ ਮਰ ਗਿਆ ਅਤੇ ਲੈ ਜਾਓ, ਪਰ ਜੇ ਮਹਾਰਾਜ ਚਾਹੁਣ ਨਾ ਜੀ, ਤੇ ਗੁਰੂ ਅਰਜਨ ਸਾਹਿਬ ਸੁਖਮਣੀ ਸਾਹਿਬ 'ਚ ਲਿਖਦੇ, ਪ੍ਰਭ ਭਾਵੈ ਬਿਨ ਸਾਸ ਤੇ ਰਾਖੈ, ਬਿਨਾਂ ਸਾਹਾਂ ਤੋਂ ਵੀ ਬੰਦਾ ਜਿਉਂਦਾ ਰਹਿ ਪਏ ਜੀ। ਸੋ ਪੁੱਤਰ ਵਸੇ ਵੇਲੇ ਉਹਨੇ ਅੱਖਾਂ ਖੋਲੀਆਂ ਜੀ। ਹਾਂਜੀ, ਰਾਜਾ ਮਿਲਿਓ ਪਸਾਰ ਭੁਜ ਰਾਨੀ ਮੁਖ ਜੂਮਾ। ਬਸ ਰਾਜਾ ਤਾਂ ਆਪਣੇ ਪੁੱਤਰ ਨੂੰ ਲਪਟ ਗਿਆ ਜੀ, ਜਿਉਂਦਾ ਜੂ ਹੋ ਗਿਆ ਜੀ ਜਦੋਂ ਉੱਠ ਕੇ ਬੈਠਾ, ਰਾਣੀ ਨੇ ਆਪਣੇ ਪੁੱਤਰ ਦਾ ਮੁੱਖ ਚੁੰਮਿਆ। ਹਾਂਜੀ, ਠਾਡੋ ਤਤ ਛਿਨ ਸੋ ਪਇਓ ਤਜ ਕਰ ਤਲ ਭੂਮਾ। ਬਸ ਉਸੇ ਵੇਲੇ ਹੀ ਉਹ ਖੜਾ ਹੋ ਗਿਆ ਜੀ, ਜ਼ਮੀਨ ਨੂੰ ਛੱਡਤਾ ਉਹਨੇ, ਖੜਾ ਹੋ ਗਿਆ, ਮਹਾਰਾਜ ਦੀ ਕਿਰਪਾ ਵਰਤੀ ਸੱਚੇ ਪਾਤਸ਼ਾਹ ਜੀ ਦੀ। ਹਾਂਜੀ, ਸਵਈਆ ਛੰਦ ਪਇਓ ਆਨੰਦ ਬਿਲੰਦ ਸਬਨ ਕੈ ਮੰਗਲ ਗਾਵਹਿ ਅਨਕ ਪ੍ਰਕਾਰ। ਉਹ ਵੇਖੋ ਗੁਰੂ ਸਾਹਿਬ ਦੀ ਕਿਰਪਾ, ਇੱਕਦਮ ਜਿੱਥੇ ਰੋਣਾ ਧੋਣਾ ਸੀਗਾ ਉੱਥੇ ਢੋਲ ਵੱਜ ਉੱਠੇ ਜੀ, ਆਨੰਦ ਮੰਗਲ ਹੋ ਗਿਆ, ਖੁਸ਼ ਹੋ ਗਏ। ਬੜ ਉਤਸ਼ਾਹ ਕਰਿਓ ਮਹਿ ਪਾਲਕ ਦੀਨਨ ਦੀਨਸ ਦਰਬ ਉਦਾਰ। ਬੜਾ ਵੱਡਾ ਉਤਸ਼ਾਹ ਮਨਾਇਆ ਗਿਆ ਜੀ, ਬੜਾ ਵੱਡਾ ਖੁਸ਼ੀ ਦਾ ਪੁਰਬ ਮਨਾਇਆ ਗਿਆ ਉੱਥੇ,
लग दुंदब गन संग न फीरन बाजन लागे दुर्द सो द्वार बासो किले दे दरवाजे अगे धौंसे नगारे बंसरियां वजन लग पियां जी। पाठ कलावत करत राग तुन बजे मृदंग रबाब सतार पाठ जेड़े सन कलावत जेड़े सन ओ राग राग गाउन लग पे रागणियां गाउन लग पे मृदंग वजन लग पे बीबियां नचन लग पईयां। महा अमंगल प्रथम हो तो जह तह तब मंगल रचे बेसाल जिथे बड़ा बड़ा अपशगुन होया होया सी ना जी उदासी फैली सी उथे एकदम गुरु अमरदास जी की कृपा नाल खुशियां छा गईयां जी। राजा रानी सचिव सहित सब सावन मल आगे तत्काल बस राजा रानी जिन्ने वजीर सन ना ओ सारे बाबा सावन मल जी वल गए जी। हाथ न जोर अकोरन अरपह गुर पहराई फूलन माल हाथ न जोर अकोरन अरपह गर पहराई फूलन माल हाथ जोड़न पेटावा देन ते राजे ने बड़ी बड़ी फूलां दी माला ना जी सावन मल जी दे गल च पा दित्ते जी। चमर टुरावह सो जस बंधावह सीस नवावह तर पद लाओ जी गल विच पा के फुलां दी माला ना ते राजे दे सिर ते जिहड़ा चौर हुंदा सीगा ओह सावन मल जी दे सीस ते आउण लग पिया जी। गद्दी ते बिठाता सावन मल जी ते बन गए गुरु जी। गुरु साहब वाले नी जी आम माड़ा प्रतिष्ठा मिल गई कह लो चौर आउण लग पिया सिर ते गल च माला पै गई लोग मत्थे टेकन लग पे पैसों का ढेर लग गया जी। हाँ जी सिवका पर चढ़ाए तह लियाए सुंदर मंदर अंदर थान फिर पालकी विच बिठाया जी। हाँ जी मोढ़े लाए सारिया ने पालकी नू ते बड़े सोहने महल विच उन्हां दा आसन लाया जी। हाँ जी सादर डेरे को करवायो खान पान सब दीन सान ओ पुत्तर भी सेवा विच लाया राजे ने भी तेनू इन्हां ने जिउंदिया कीत्या खान पान नू बड़ा कुछ दिता जी बड़ा वधिया सत्कार वाला उन्हां दा प्रबंध कीता गया। हाँ जी बहुर मोल को पलंग डसायो हो आन सबन के बंधन ठान राजे ने अपने सेवादारा नू आख्या भी बहुता महंगा जेड़ा पलंगा ना जिदे पावे सोने दे है वो पलंगा इन्हां वास्ते डाओ सोने दे पावियां वाला जेड़ा पलंगा सीगा वो डाया गया गल च पाई फुलां दी माला ते असीस ते हो रहा चौर साहब ते लोग मत्थे टेकन लग पे जी। जरीदार गुम्फे तिस लटक है ऊपर रुचर चंदोआ तान गद के आखो वाहे गुरु पता की होया जी ओ चंदोआ भी उत्ते लग गया जी सावन मल जी नू ते गुरुआ वाला ठाठ दिता जी उन्होंने चंदोआ भी लग गया चौर भी होण लग पी सोने दे पल पावियां वाला पीड़ा भी डाह दिता उन्हां वास्ते। इत्यादक सो सरूखा कीनस महिमा पिख सगरे बिस्माए इस तरीके नाल सेवा कीती ते टंडोरा पिट दिता गुर समरथ महा सब रीतन नृप सुत मृत्यु को दीन जीवाए की टंडोरा पिटिया भाई राजे दे पुत नू एक समरथ गुरु ने मरे होए नू जिंदा कर दिता जी। ਉਹ ਢੋਲ ਵਜਾਉਣ ਵਾਲੇ ਜਾ ਜਾ ਕੇ ਚੌਂਕਾਂ 'ਚ ਖਲੋ ਖਲੋ ਕੇ ਸਾਵਣ ਮੱਲ ਜੀ ਦੀ ਉਸਤਤ ਕਰਨ। ਹਾਂਜੀ ਕਿਤਕ ਦਿਵਸ ਮਹਿ ਨਰਿਪ ਸਿੱਖ ਹੋਇਓ ਹੋ ਪੁੰਨ ਸਭ ਸਿੱਖੀ ਕੇ ਮਗ ਆਏ ਤੇ ਰਾਜਾ ਉਹਨਾਂ ਦਾ ਸਿੱਖ ਬਣ ਗਿਆ ਜਦੋਂ ਲੋਕਾਂ ਨੂੰ ਪਤਾ ਲੱਗਾ ਅੱਛਾ ਰਾਜਾ ਵੀ ਸਿੱਖ ਬਣ ਗਿਆ ਲੋਕ ਵੀ ਸਾਰੇ ਸਿੱਖ ਬਣੇ ਗਏ ਜੀ ਆਈ ਗਏ ਪੇਟਾਵਾਂ ਚੜ੍ਹਦੀਆਂ ਰਹੀਆਂ ਪੂਜਾ ਹੁੰਦੀ ਰਹੀ ਜੀ। वाहे गुरु सिमरह सुख पावह चित इच्छा कह देत पुजाए लो जी कहे ने आके जो मंगना ना सावन माल जी ने कहना बोल वाहे गुरु उन्हें वाहे गुरु बोलना तो दी इच्छा पूरी हो जानी जी क्यों महाराज ने कहा ही ना जो तू कहेगा हो जा करेगा वो इच्छा लोकां दी पूरियां होने लग पियां आके ते कल्ला राजे दा पुत जी हुंदा होया जी हुण ते लोकां दीयां इच्छावां पूरियां होने लग पियां जी। पुन सावन मल नृप संग पाखे ओ हमरे सदन बेपासा तीर पर सावन मल जी को एक भुल हो गई जी गज के आखो वाहे गुरु श्री गुरु अमरदास साहब जी का नाम ही नहीं लिया उथे जी
पूजा बड़ी चंगी लगती जी। जदों होण लग पे ना चार लोग हाथ जोड़न लग पैण ते पूजा बड़ी चंगी लगती बंदे नू। ते ए ते महाराज सच्चे पातशाह बचा लैण। संत अतर सिंह जी मस्तुवाणे वालिया नू किसी ने नमस्कार कर देनी ना जी ते उन्हां गुरु ग्रंथ साहिब अगे आके डंडौतां करदे रहना। किसी ने पूछा जी ये क्यों करदे हो, वह कहें मैं तां करदा जिन्हां ने मैनू टेकिया मैं सारे सतगुरु नूं टेक रहा। महाराज मैनू कोई नहीं जानदा, तुहाडी किरपा है सारी, तुहाडी किरपा है, मैनू कौन जानदा है सतगुरु। ये कुछ करदियां भी मन नीवा रखिया जी। सावण मल जी कहन लगे राजे नूं भी ब्यास दे कंढे ते साडा घर हैगा। कहन लगे हाँ जी, चाह दार दीर्ग की तेहठा इगठा करो बेसाल सतीर। लम्मियां शतीरियां दी बड़ी लोड़ हैगी है, उत्थे घर बन रहे है, शतीरियां दी लोड़ है, भाव बालियां दी लोड़ है। हाँ जी, बेड़े बंदो काष्ट गन के दृढ़ कर बीच डारिये नीर। ते कहन लगे भी बेड़े वाहिगुरु वड्डे वड्डे गठे बंदो ते ओ फिर पानी दे विच बन बन के पाई जाओ। हाँ जी, तरन हार नर संग सिधा वह सने सने तर पाए बही। ते कुछ तारू बंदे भी नाल भेजो जेडे तर तर के उथे पहुंच जान। वेलो के जा हाथ जोड़ने ही तरले लेने ही हुण आर्डर मारिया राजे नूं जी। हाँ जी, गोयंदवाल नगर तट ऊपर तहां जाए सगरो निकसाए। ते नाले कहन लगे गोयंदवाल नगर है साडा, ओदे कंडे ते सारा कुछ तारू कढ़ा लैण जाके। हाँ जी, एम सुन भूप हरिपुर के तब बहु नर दीने कार लगाए। ते राजे वास्ते लकड़ां की चीज हैगियां सी जी, राजे ने कई बंदे लाए जी। हाँ जी, काष्ट को बटोर बहु तेरा खाती ते तशाए चिरवाए। ते बस फिर बड़े बंदे लाए, ओ बाले बनवाए, उन्हां नूं चरवाया कढ़वाया, शतीरियां बना के तैयार करवाए जी। हाँ जी, दीर्ग ले लकरी कर संचय अनक भांत सुंदर करवाए। ते ओ सारे वड्डे वड्डियां लकड़ां तैयार करतियां, बड़े सोहणियां शतीरियां तैयार कीतियां जी राजे ने, करवाइयां, कई बंदे ला छड्डे जी। ओहदे वास्ते किहड़ी वड्डी गल सीगी है। हाँ जी, बेड़े बंद बिपासा के बिच नर कर संग सोधिए चलाए। ते साध संगत जी ओ शतीरियां फिर बन के बेड़िया विच पा दित्तियां जी, कुछ उवें ही पा दित्तियां जी। ते संग सो दिए चलाए, ऐ नाल ब्यास दरिया विच बहा दित्ता जी सारा कुछ। हाँ जी, गोइंदवाल बसाल कांठ गर तहते तूरन पहुंची आए। ते होया कि जी नाल तारू भेज दिते, गोइंदवाल बिसाल काठगन तहते तूरन पहुंची आए। पानी बहुत तेज सीगा, छेती छेती थोड़े समय बाद उत्थे पहुंच गईयां जी लकड़ां। हाँ जी, वहर निकासी सतगुर हेरी खरे आप होए दई बंडाए। गट के आखो वाहे गुरु। ते महाराज सच्चे पातशाह जी नूं पता सी सारी गल दा, महाराज आप कंडे ते गए श्री गुरु अमरदास साहिब जी। ते सतगुरु आप कंडे ते जा के ते गरीब नवाज सच्चे पातशाह जी ने आप लकड़ां कढवाइयां जी। हाँ जी, जितक चहत नर गई तितत कतित ले सब गए अपनी थाए। ते जिन्नू जिन्नियां लकड़ां चाहीदियां सी महाराज ने हुक्म कीता भाई वह उन्नियां ही लवे ते अपनियां थावां ते जाके वरते, वह इसे तरह होया जी सारा कुछ। हाँ जी, निज कुटुंब के मानव जेई ब्रेप ब्रिंद को बाट सो दीन। ते होर लोग सन जेडे बड़े लोग आए जी, लकड़ां थोड़ियां थोड़ी आईयां जी, बड़ी लकड़ आई ते बड़े लोग लै गए जी ओ लकड़ां। हाँ जी, बाई जात जो खतरी कुल की गोइंदवाल बास तिन लीन। गज के आखो वाहे गुरु। घर बन गए सोहणे जी, खत्तरियां दियां बाई जातियां सन वह सारियां उत्थे वसण लग पईआं जी गोइंदवाल साहिब च। घर बन गए सोहणे, बड़ी लकड़ आई जी,
सर्ब जात के सिख सदन करे तह तिन काष्ट ले निज घर कीन। महाराज ने कला खतरिया वास्ते नहीं सारिया वास्ते घर बनवाए सच्चे पातशाह जी ने। बसन हार पुन अपर जे मानव बांछत दीनस गुरु परबीन। होर लागे लागे जेडे लोग सन ना होर नगरां दे भी महाराज ने उन्हां नूं भी लकड़ां दे दित्तियां जी, क्यों महाराज दी हस्ती बड़ी वड्डी है। सतगुर सबना दा भला मनाएंदा। हाँ जी, श्री गुरु अमरदास होए ठाडे तामन की अवनी अवलोक। हाँ जी, जथा जोग बांटी सब हिन को लेकर मुदित पाए सब लोक। बड़े खुश होए जी जरों महाराज ने वंड दित्ती ना जी लकड़, लोक बड़े खुश होए, बड़े आनंदित होए, बड़ा जस करन महाराज दा, क्यों शक्ति ते महाराज दी वरती जी। हाँ जी, आप आपने रचे सदन सुब जो गुर दई सलीनी रोक। हाँ जी, बड़े भाग जिन पाल होते तब बसे नगर मह सदा अशोक। लोक खुशी खुशी सतगुरां दी नगरी गोइंदवाल गोबिंदपुरी सम जलन तीर बिपास बनायो। ओ गोइंदवाल साहब विच लोक खुशी खुशी वासा करन लगे। सुंदर सलता तीर बेपासा नीर बेमल गंगा सम जाहे। सोना ब्यास दरिया दा कंधा है, जल वर्गा वाहिगुरु गंगा वर्गा निर्मल जल है। हाँ जी, पाप विनाशन पावन सो बहो जल को अंग स्पर्श वाहे। लोक खुला जल वरतदे है ते महाराज जी दी नगरी विच आ के इउं महसूस करदे जिवें साडे पाप ही दूर हो गए हुण जी, जिवें असीं हौले ही हो गए होईए, जिवें साडा कल्याण ही हो गया होवे। लोक ते इस तरह महसूस करदे जी। हाँ जी, तात काल फल सतगुर दर्शन है जिही जोगी त्याम है उर माहे। तत काल महाराज जी दे दर्शन भी हो जांदे आ, ऐसे दर्शन जिन्हां दा जोगी भी ध्यान धरदे आ भी सानू भी महाराज गुरु अमरदास जी दे दर्शन होण। सो संगतां बड़ियां प्रसन्न हुंदियां हन। वेद समान गिरा गुर सुनबै समझन सुगम अगम तिम नाहे। ते साध संगत जी, वेद समान गिरा गुर सुनबै, घर बन गए, खुला जल है, सतगुरां दे दर्शन ने ते ओदे तो भी उत्ते है साध संगत जी महाराज सच्चे पातशाह जी दे बचन जेड़े अमृत वर्गे हुंदे है। सो संगतां महाराज दे बचन सुनदियां ने, चंगे रस्ते ते पैंदियां ने। हुण होर सुनो की हुंदा है। हाँ जी, देख होए सगरे दिन गुर की सर्ब जात भोजन को खाए। ते वेखो महाराज दे अमृत वर्गे बचन, सफल सतगुरां दे दर्शन, ते उत्तों की हुंदा, उत्तों सारा दिन ही लंगर चलदा है जी। लोक सारियां जातां दे इकट्ठे हो के सुनदे हन। जो नह खाए ना दर्शन पावै इही नेम सतगुर ठहराए। ते महाराज दा नेम सी प्यारे, पहला लंगर छको ते फिर दर्शन होणगे। सो ए नेम सतगुरां सच्चे पातशाह महाराज गरीब नवाज जी ने रखिया। हाँ जी, बचहे आहार जो लंगर माहे सो सब गौन देह खुआए। ते जेड़ा साध संगत जी बचन वाहेगुरु भोजन बचदा ओ महाराज गऊआं नूं पशुआं नूं छका देंदे। पशु अगाए सेख पुन रहसो सर्ब बिपासा महदे पाए। ते जेड़ा पशु भी जदों रज जांदे ते महाराज ब्यास विच लंगर पवा देंदे ते सारियां नूं सुखी। गोइंदवाल साहब दे मनुख ते खुशी होने होने है, गोइंदवाल साहब दे पशु भी खुश सन जी, क्यों उत्थे गुर परमेशर रहिंदे है। कौन ने गुर परमेशर? गुर परमेशर हन धन श्री गुरु अमरदास साहब जी महाराज। सो अगों जो भी कथा होएगी वो आपां कल नूं सरवण करांगे। आओ बड़े प्रेम नाल सारी संगत रसना नूं पवित्र करदिया होया उचारण करो। सतगुर परमेसर मेरा
ਸਤਿਗੁਰ ਪਰਮੇਸ਼ਰ ਮੇਰਾ ਸਤਿਗੁਰ ਪਰਮੇਸ਼ਰ ਮੇਰਾ ਸਤਿਗੁਰ ਪਰਮੇਸ਼ਰ ਮੇਰਾ ਸਤਿਗੁਰ ਪਰਮੇਸ਼ਰ ਸਤਿਗੁਰ ਪਰਮੇਸ਼ਰ ਮੇਰਾ ਸਤਿਗੁਰ ਪਰਮੇਸ਼ਰ ਮੇਰਾ ਸਤਿਗੁਰ ਪਰਮੇਸ਼ਰ ਮੇਰਾ ਅੱਗੋਂ ਫਿਰ ਮਹਾਰਾਜ ਸੱਚੇ ਪਾਤਸ਼ਾਹ ਜੋ ਜੁਗਤੀ ਵਰਤਦੇ ਹੈ ਉਹ ਆਪਾਂ ਕੱਲ੍ਹ ਨੂੰ ਕਥਾ ਵਿੱਚ ਸਰਵਣ ਕਰਾਂਗੇ। ਸਾਵਣ ਮੱਲ ਦੀ ਖੂਬ ਆਪਣੀ ਉੱਥੇ ਪੂਜਾ ਕਰਵਾ ਰਹੇ ਹੈ। ਮਹਾਰਾਜ ਜੀ ਨੇ ਸਾਵਣ ਮੱਲ ਦਾ ਵੀ ਭਲਾ ਕਰਨਾ ਹੈ। ਇਹ ਜਿਹੜੀ ਪੂਜਾ ਦੀ ਲਾਹਣਤ ਹੈ ਨਾ, ਇਹ ਮਹਾਰਾਜ ਨੇ ਉਹਨਾਂ ਦੇ ਗਲੋਂ ਲਾਉਣੀ ਹੈ। ਸੋ ਇਹਦੇ ਤੋਂ ਅੱਗੇ ਆਪਾਂ ਕੱਲ੍ਹ ਨੂੰ ਸਰਵਣ ਕਰਾਂਗੇ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।